Hi guys, I'm Aman. I'm Adeep. ਵੈਲਕਮ ਟੂ ਬੋਰਸੋਈ। ਔਰ ਕੱਲ ਸਾਡੇ ਫਰੈਂਡ ਦਾ ਜਨਮਦਿਨ ਮਿੱਤਰੋ, ਤੇ ਅਸੀਂ ਉਹਦੇ ਵਾਸਤੇ ਇੱਕ ਸਰਪ੍ਰਾਈਜ਼ ਪਾਰਟੀ ਅਰੇਂਜ ਕਰ ਰਹੇ ਹਾਂ ਤੇ ਸੋਚਿਆ ਕਿ ਅਸੀਂ ਕੇਕ ਬਣਾਵਾਂਗੇ, Chocolate cake. ਤੇ ਉਸ ਲਈ ਅਸੀਂ ਇੰਗਰੀਡੀਅੰਟਸ ਲੈਣ ਆ ਰਹੇ ਹਾਂ। ਸੋ ਕੱਲ ਹੋਪਫੁਲੀ ਤੁਸੀਂ ਇੱਕ ਨਿਊ ਰੈਸਪੀ ਦੇਖੋਗੇ ਸਾਡੇ ਚੈਨਲ ਦੇ ਉੱਪਰ ਬਰੋਡ ਰਸੋਈ। ਹਰਦੀਪ ਉੱਠ ਯਾਰ, ਕੇਕ ਬਣਾਈਏ ਜਨਮਦਿਨ ਅੱਜ ਮੁੰਡੇ ਦਾ। ਕਹੋ ਯਾਰ ਬਾਈ ਇਹਨੂੰ ਉੱਠਣ ਨੂੰ, ਮੰਨਦਾ ਨਹੀਂ ਇਹ। ਚੱਲ ਚੱਲ ਉੱਠ, ਚੱਲ ਉੱਠ ਯਾਰ, ਚੱਲ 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 ਚੱਲ। ਸੋ ਦੋਸਤੋ, ਜਿੱਦਾਂ ਕਿ ਸਾਡੇ ਫਰੈਂਡ ਦਾ ਬਰਥਡੇ ਆ, ਸੋ ਉਹਦੇ ਲਈ ਅੱਜ ਆਪਾਂ ਐਗਲੈਸ ਕੇਕ ਬਣਾਵਾਂਗੇ ਕਿਉਂਕਿ ਇਹ ਵੈਜੀਟੇਰੀਅਨ ਹੈ। ਸੋ ਐਗਲੈਸ ਕੇਕ ਬਣਾਉਣ ਲਈ ਜੋ ਸਾਨੂੰ ਇੰਗਰੀਡੀਅੰਟਸ ਚਾਹੀਦੇ ਆ ਉਹ ਇੱਦਾਂ: ਮੈਦਾ, बटर, कोका पाउडर, कंडेंस्ड मिल्क, वनीला एक्सट्रैक्ट, वार्म मिल्क, बेकिंग सोडा, बेकिंग पाउडर, विनेगर एंड साल्ट।
ਕੁਝ ਨਹੀਂ ਦੇਖੀ ਆ। ਵਧੀਆ ਨਾ ਮੋਬਾਈਲ ਦੇ ਨਾਲ ਜਿਹੜਾ ਤੂੰ ਕਿੱਦਾਂ ਤੁਰਿਆ ਫਿਰ ਬਸ ਇਦਾਂ ਹੀ। ਪਰ ਇਹ ਟੀਵੀ ਦੇਖ ਲੈਣਗੇ ਉਹ ਟੀਵੀ ਦੇਖ ਲੈਣਗੇ ਸਹੀ ਕਰਨਾ ਯਾਰ ਹੈਪੀ ਬਰਥਡੇ ਬ్రో ਹੈਪੀ ਬਰਥਡੇ ਏ ਬੜੇ ਹੈਪੀ ਬਰਥਡੇ ਬ్రో ਹੈਪੀ ਬਰਥਡੇ ਥੈਂਕ ਯੂ ਆਹ ਕੌਣ ਲਿਆ ਕੇਕ ਹੈਪੀ ਬਰਥਡੇ ਭਾਜੀ ਹੈਪੀ ਬਰਥਡੇ ਕਿਹਨੇ ਬਣਾਇਆ ਕੇਕ ਪੈਸੇ ਮੁੰਡੇ ਨੇ ਅਮਨਦੀਪ ਨੇ ਬਣਾਇਆ ਥੈਂਕ ਯੂ ਭਾਜੀ ਲਿਆਓ ਵੀ ਲੱਗੀ ਉਹ ਬਣਾਇਆ ਵੀਰੇ ਘਰੇ ਬਣਾਇਆ ਕਰੋਨਾ ਟਾਈਮ ਕਰਕੇ ਥੈਂਕ ਯੂ ਬਾਈ ਜਿਹਨੇ ਵੀ ਬਣਾਇਆ ਹਾਂ ਅਮਨ ਸਿੰਘ ਬਸ ਭਾਈ ਆਪਾਂ ਕੋਈ ਚਲੋ ਥੈਂਕ ਯੂ ਲੋ ਵੀ ਸ਼ੈਫ ਸਾਹਿਬ ਵੱਡੇ ਭਾਈ ਆਪ ਹੀ ਕਰਨਾ ਆਪ ਹੀ ਆ ਮੈਂ ਕੀ ਗੱਲ ਕਰੋੜਾ ਸਾਰਾ ਵੱਡੇ ਪਿੰਡ ਤੇ ਖਵਾ ਦੋ। ਉਹ ਵੀ ਗੱਲ ਕਰਦੀ ਪਾਪੇ ਵਾਲੀ ਪਾਪੇ ਨੂੰ ਬਣਾਇਆ ਪਾਪੇ ਨੂੰ ਸ਼ਗਨ ਦੇ ਕੋਈ ਕਿ ਦੇਖਿਆ ਸੀ ਇੱਕ ਦੇਖੇ ਪਾਪੇ ਨੂੰ ਬਣਾਇਆ ਵੀ ਤੂੰ ਆਪਦੇ ਮੁੰਡੇ ਨੂੰ ਸ਼ਗਨ ਦੇ ਮੈਂ ਆਪੇ ਗਾ ਲੈਣਾ ਮੈਂ ਆਪੇ ਗਾ ਲਾਂ ਮੈਂ ਆਪੇ ਗਾ ਲਾਂ ਓਏ ਕੇਕ ਦਿਖਾਓ ਜਲਦੀ ਕੇਕ ਬਹੁਤ ਸੋਹਣਾ ਬਣਾਇਆ ਬਹੁਤ ਹੀ ਵਧੀਆ ਟੇਸਟੀ ਕੇਕ ਹੈ ਮੈਨੂੰ ਵੀ ਖਵਾ ਦੋ ਹੁਣ। ਤੂੰ ਵੀ ਖਾਣਾ ਆਇਓ। ਕੱਟ ਦੇ ਉਹਦੀ ਪੇਕੇ ਤੋਂ ਪਹਿਲਾਂ ਫੜ ਲਿਆਓ ਦੇਖੀ ਗਾਇਸ ਬਾਅਦ ਚ ਰੋਟੀ ਦੇ ਸਿਰਾ ਕੇਕ ਵਧੀਆ ਵਧੀਆ। ਠੀਕ ਆ ਬਾਲੇ ਬਾਅਦ ਚਲੇ ਗਈ ਹੈ ਬਾਅਦ ਬਹੁਤ ਵਧੀਆ ਨਾਲ ਸਿਰਾ ਨਾਲ Thanks for watching my video. Please subscribe my channel and press the bell icon.